आप ले हो तुम कथा सुधारी। सतनाम श्री वाहिगुरु साहिब जी। जग मह निंदा बिथरै मेरी, अस जे ते आछी मृत हेरी। इम चितवत पौंछ्यो दृग बारी, अवलोकत पा जंग उजारी। वाहिगुरु जी का खालसा, वाहिगुरु जी की फतेह। गुरु की साजी नवाजी, गुरु रूप साध संगत जी, संध्या दे दीवाना विच हाजरियां भर के आप जी गुरबाणी दे पाठ कीर्तन दा आनंद माण रहे सी। सत्कारयोग ज्ञानी दविंदर सिंह जी दी रसना तो सौदा रह राज साहब जी दे पाठ श्रवण कीते हन। उपरंत गुरु घर दे कीर्तनीए सत्कारयोग भाई जरनैल सिंह जी दे जथे पासों आरती आरते दा कीर्तन श्रवण कीता है। सो साध संगत जी, महाराज सच्चे पातशाह जी ने बड़ी कृपा कीती है, सानू अपने चरणों में जुड़ बैठने का सुभाग बख्शिया। और गुरु की पावन कथा छेवें पातशाह मीरी पीरी दे मालक गुरु हरगोबिंद साहब जी का इतिहास आप सुन रहे हैं। पंज प्याले पंज पीर छटम पीर बैठा गुर भारी, अर्जन काया पलट कै मूर्त हरगोबिंद सवारी। गुरु साहब ने श्री हरगोबिंदपुर की धरती ते अब्दुल खां जलंधर के सूबे नाल बड़ा भारी जंग लड़िया, जो कि इन दुष्टा ने रतन चंद ते करम चंद ने अब्दुल खां नूं चढ़ा के लियांदा। वड्डी भारी फौज लै के गुरु साहब नूं मारन वास्ते जां गिरफ़्तार करन वास्ते आए, पर ना महाराज नूं गिरफ़्तार कर सके ना ही मार सके। जिसदा साहिब डाढ़ा होए तिसनों मार ना सकै कोई। आप परमेश्वर वाहिगुरु निरंकार दा रूप सन गुरु हरगोबिंद साहब, कौन उन्हां दा वाल विंगा कर सकदा सी। सो साध संगत जी, नबी बख्श ते करीम बख्श दो अब्दुल खां दे जवान पुत्र भी इस लड़ाई च मारे गए, वड्डे वड्डे होर बहुत सारे जरनैल मारे गए। अब्दुल खां नवाब अपने दोवां पुत्रां दी मौत तों बाद बहुत ज़्यादा दुखी हो के रोंदा होया, फिर अपनी फौज की कमान संभालेगा, क्योंकि हुण उसनूं नज़र आ गया कि लड़ाई आर पार की करनी पैनी है। पुत्र मर गए ने, जे मैं जिउंदा वापस चला गया लोकां ने मेहणे मार मार के जीण नहीं देना। एक तो पुत्रां दा दुख सताएगा, एक हार दा दुख सताएगा। सो बदला लवां अपने पुत्रां दा जां मार दिया गुरु नूं जां मर जावां। यह सोच के अब्दुल खां नवाब जंग नूं चढ़ेगा। अज दी इह कथा है, आने वाले दिनों विच इस दी मौत दा प्रसंग भी आपां सुनना है। सारी संगत प्यार विच आ के आखिए सतनाम श्री वाहे गुरु साहिब जी, सतनाम श्री वाहे गुरु साहिब जी। जग मह निंदा बिथरै मेरी। अब्दुल खां नवाब सोचदा, जे मैं हुण भज गया मैदान विचों ते संसार च मेरी बड़ी निंदा होवेगी। अस जे ते आछी मृत हेरी। इहो जे जीण नालों मर जाना चंगा है, जे लोग मेहणे ताने मारनगे ओह सुणे नहीं जाने। इम चितवत पहुंचो पहुंचो दृग बारी। एदा सोचते हुए ने अपनिया अखां दे हंजू पूंज लए ने अब्दुल खां नवाब ने। अवलोकत पा जंग उजारी। और अपने सामने अपनी फौज दियां लाशां वेखण लगा है। घोड़े मरे पए ने, जंग दे जो उजाड़ा होया है, जो बर्बादी तबाही होई है, अब्दुल खां नवाब ने वेखी है। घटका एक रहो दिन आई। साध संगत जी, एक घड़ी दिन बाकी रह गया। सवेर दा जंग छिड़िया, दुपहरा भी ढल गया। सारा दिन लड़ाई होंदी रही, युद्ध होंदा रहा। हुण शाम दे नेरे दा रह रास दा टाइम हो चलिया है। बिना लड़े जे निस पर जाई। अब्दुल खां सोचदा, एक घड़ी दिन बाकी रह गया,
ਅਤੇ ਜੇ ਰਾਤ ਪੈ ਗਈ ਰਾਤੀ ਲੜਾਈ ਹੋਣੀ ਨਹੀਂ ਅਤੇ ਕੱਲ੍ਹ ਨੂੰ ਪਤਾ ਨਹੀਂ ਮੈਨੂੰ ਬਦਲਾ ਲੈਣ ਦਾ ਮੌਕਾ ਮਿਲੇ ਜਾਂ ਨਾ ਮਿਲੇ ਬਾਹਰ ਕਹਾਂ ਜਾਣਾ ਕਿਆ ਹੋਏ ਫਿਰ ਪਤਾ ਨਹੀਂ ਕੀ ਹੋਣਾ ਜ਼ਿੰਦਗੀ ਦਾ ਅੱਗੇ ਕੋਈ ਪਤਾ ਨਹੀਂ ਹੁੰਦਾ ਮੇਰੇ ਦੋ ਪੁੱਤਰ ਗੁਰੂ ਨੇ ਮਾਰ ਦਿੱਤੇ ਨੇ ਜਵਾਨ ਪੁੱਤਰ ਇੱਕ 22-23 ਸਾਲਾਂ ਦਾ ਸੀ ਇੱਕ 18-19 ਸਾਲਾਂ ਦਾ ਸੀ ਯਾਨੀ ਦੋਵੇਂ ਵੱਡੇ ਛੋਟੇ ਪੁੱਤਰ ਮਾਰੇ ਗਏ ਨਵੀ ਬਖਸ਼ ਅਤੇ ਕਰੀਮ ਬਖਸ਼ ਉਹਨਾਂ ਦੀ ਮੌਤ ਦਾ ਬੜਾ ਭਾਰੀ ਦੁੱਖ ਮਨਾ ਰਿਹਾ ਅਬਦੁਲ ਖਾਨ ਨਵਾਬ ਲਰਬੇ ਸਮਾਂ ਨਾ ਪ੍ਰਾਪਤ ਕੋਈ ਕਹਿੰਦਾ ਜੇ ਅੱਜ ਮੈਂ ਗੁਰੂ ਤੋਂ ਬਦਲਾ ਨਾ ਲਿਆ ਮੁੜ ਕੇ ਪਤਾ ਨਹੀਂ ਜ਼ਿੰਦਗੀ 'ਚ ਲੜਾਈ ਕਰਨ ਦਾ ਗੁਰੂ ਨਾਲ ਮੌਕਾ ਮਿਲੇਗਾ ਕਿ ਨਹੀਂ ਮਿਲੇਗਾ ਸੈਨਾ ਪਤ ਜੁੱਤ ਸੁੱਤ ਮਰ ਗਏ ਮੇਰੇ ਸਾਰੇ ਫੌਜ ਦੇ ਜਰਨੈਲ ਵੀ ਮਰ ਗਏ ਹਨ ਸੈਨਾਪਤੀ ਸਾਰੇ ਮਰ ਗਏ ਜਰਨਲ ਕਰਨਲ ਸਾਰੇ ਮਰ ਗਏ ਹੁਣ ਮੇਰੇ ਕੋਲ ਮੈਂ ਹੀ ਹਾਂ ਅਤੇ ਪੁੱਤਰ ਵੀ ਮੇਰੇ ਮਾਰੇ ਗਏ ਹਨ ਮਮ ਆ ਗਏ ਪ੍ਰਾਨਨ ਕੋ ਦਏ ਮੇਰੇ ਪੁੱਤਰ ਮੇਰੇ ਤੋਂ ਪਹਿਲਾਂ ਮਾਰੇ ਗਏ ਹਨ ਮੇਰੇ ਜਰਨੈਲ ਮੇਰੇ ਤੋਂ ਪਹਿਲਾਂ ਮਾਰੇ ਗਏ ਹਨ ਜਿਨਕੇ ਬਿਨਾਂ ਲੜਨ ਅਤੇ ਸੈਨਾ ਜਿਨ੍ਹਾਂ ਤੋਂ ਬਿਨਾਂ ਲੜਾਈ ਦਾ ਹੁਣ ਹੋਰ ਕੋਈ ਢੰਗ ਨਹੀਂ ਰਹਿ ਗਿਆ ਫੌਜ ਵੀ ਨਿਰਾਸ਼ ਹੋ ਗਈ ਹੈ ਅਤੇ ਮੈਦਾਨ 'ਚੋਂ ਭੱਜਣ ਵਾਲੀ ਹੈ ਹਟ ਕਰ ਥਰੀ ਅਗਰ ਕੋ ਹੈ ਨਾ ਅੱਗੇ ਕੋਈ ਨਹੀਂ ਲੜ ਰਿਹਾ ਸਾਰੇ ਪਿੱਛੇ ਹਟ ਕੇ ਖੜ ਗਏ ਨੇ ਸਿਪਾਹੀ ਵੀ ਸਾਰਾ ਦਿਨ ਲੜ ਲੜ ਕੇ ਥੱਕ ਗਏ ਨੇ ਇੱਕ ਮੈਂ ਰਹਿਓ ਮਰੋ ਕੇ ਮਾਰੋ ਹੁਣ ਮੈਂ ਇਕੱਲਾ ਹੀ ਰਹਿ ਗਿਆ ਹੁਣ ਮੈਂ ਗੁਰੂ ਨਾਲ ਦੋ ਹੱਥ ਕਰਾਂਗਾ ਜਾਂ ਤਾਂ ਗੁਰੂ ਨੂੰ ਮਾਰਾਂਗਾ ਅਤੇ ਜਾਂ ਗੁਰੂ ਦੇ ਹੱਥੋਂ ਮਰਾਂਗਾ ਦੁਆ ਬਿਨ ਜੀਵਨ ਨਹੀਂ ਵਿਚਾਰੋ ਦੋਵਾਂ ਗੱਲਾਂ 'ਚੋਂ ਇੱਕ ਗੱਲ ਹੋਵੇਗੀ ਇਸ ਤੋਂ ਬਿਨਾਂ ਮੇਰੀ ਜ਼ਿੰਦਗੀ ਨਹੀਂ ਭਾਵ ਜਾਂ ਮਾਰਾਂਗਾ ਗੁਰੂ ਨੂੰ ਤਾਂ ਜੀਆਂਗਾ ਜਾਂ ਫਿਰ ਆਪ ਮਰ ਜਾਵਾਂਗਾ ਜਿੰਨਾ ਚਿਰ ਮੈਂ ਗੁਰੂ ਹਰਗੋਬਿੰਦ ਨੂੰ ਮਾਰ ਨਹੀਂ ਲੈਂਦਾ ਮੈਨੂੰ ਰੋਟੀ ਖਾਣੀ ਵੀ ਚੰਗੀ ਨਹੀਂ ਲੱਗਣੀ ਅਤੇ ਪਾਣੀ ਦਾ ਘੁੱਟ ਮੇਰੇ ਅੰਦਰ ਨਹੀਂ ਲੰਘਣਾ ਦੋਨੋ ਖੱਤਰੀ ਜੀਵਤ ਜਾਣੇ ਸਾਹਮਣੇ ਦੋ ਖੱਤਰੀ ਖੜ੍ਹੇ ਸਨ ਕਰਮ ਚੰਦ ਚੰਦੂ ਦਾ ਪੁੱਤਰ ਰਤਨ ਚੰਦ ਭਗਵਾਨ ਦਾਸ ਦਾ ਪੁੱਤਰ ਇਹਨਾਂ ਦੋਵਾਂ ਨੂੰ ਜਿਉਂਦਿਆਂ ਵੇਖ ਕੇ ਅਬਦੁਲ ਖਾਨ ਨੂੰ ਬੜਾ ਗੁੱਸਾ ਚੜ੍ਹਿਆ ਵੀ ਲੜਾਈ ਤਾਂ ਇਹਨਾਂ ਨੇ ਛੇੜੀ ਸੀ ਇਹ ਆਪ ਤੇ ਜਿਉਂਦੇ ਪਏ ਆ ਤੇ ਮੇਰੇ ਪੁੱਤਰ ਮਰਵਾ ਦਿੱਤੇ ਹਨ ਜਿਸ ਕੈ ਨਿਕਟ ਹਕਾਰਨ ਠਾਨੇ ਗੁੱਸੇ 'ਚ ਆਏ ਹੋਏ ਅਬਦੁਲ ਖਾਨ ਨੇ ਦੋਵਾਂ ਖੱਤਰੀਆਂ ਨੂੰ ਕੋਲ ਸੱਦ ਲਿਆ ਕਰਮ ਚੰਦ ਨੂੰ ਤੇ ਰਤਨ ਚੰਦ ਨੂੰ ਸਦਾ ਹੈਫ ਸਦ ਤੁਮਰੇ ਤਾਈ ਤੇ ਅਬਦੁਲ ਖਾਨ ਕਹਿਣ ਲੱਗਾ ਬੜਾ ਅਫਸੋਸ ਬਹੁਤ ਜ਼ਿਆਦਾ ਮੈਨੂੰ ਅਫਸੋਸ ਹੈ ਤੁਹਾਡੇ ਤੇ ਨਹੀਂ ਭਏ ਗੁਰ ਸਨਮੁਖ ਜਾਈ ਤੁਸੀਂ ਲੜਾਈ ਛੇੜੀ ਅਤੇ ਆਪ ਤੁਸੀਂ ਗੁਰੂ ਦੇ ਸਾਹਮਣੇ ਨਹੀਂ ਗਏ ਮੇਰੇ ਪੁੱਤਰ ਮਰਵਾ ਦਿੱਤੇ ਮੇਰੇ ਜਵਾਨ ਮਰਵਾ ਦਿੱਤੇ ਮੇਰੀ ਫੌਜ ਮਰਵਾ ਦਿੱਤੀ ਅਤੇ ਆਪ ਤੁਸੀਂ ਲੁਕਦੇ ਫਿਰਦੇ ਹੋ ਹੋਤੇ ਪੰਜ ਸੂਰੇ ਸਰਦਾਰ ਮੇਰੀ ਫੌਜ ਦੇ ਵੱਡੇ ਜਿਹੜੇ ਸੂਰਮੇ ਪੰਜ ਫੌਜੀ ਜਰਨਲ ਸਨ ਕਰਨਲ ਸਨ ਫੌਜ ਦੇ ਦੋਏ ਪੁੱਤਰ ਰਣ ਲੀਨੇ ਮਾਰ ਅਤੇ ਮੇਰੇ ਗੱਭਰੂ ਦੋਵੇਂ ਜਵਾਨ ਪੁੱਤਰ ਗੁਰੂ ਨੇ ਉਹ ਮਾਰ ਦਿੱਤੇ ਤੁਹਾਡੀਆਂ ਅੱਖਾਂ ਦੇ ਸਾਹਮਣੇ ਅਤੇ ਤੁਸੀਂ ਜਿਉਂਦੇ ਫਿਰਦੇ ਲੁਕਦੇ ਫਿਰਦੇ ਹੋ ਲੜਾਈ ਤੁਹਾਡੇ ਪਿੱਛੇ ਹੋਈ ਹੈ ਲੜਾਈ ਮੇਰੀ ਨਹੀਂ ਸੀ ਅਬਦੁਲ ਖਾਨ ਦੀ ਗੁਰੂ ਸਾਹਿਬ ਨਾਲ ਕੋਈ ਦੁਸ਼ਮਣੀ ਨਹੀਂ ਸੀ ਉਹ ਤਾਂ ਰਤਨ ਚੰਦ ਦੇ ਆਖੇ ਲਾ ਕੇ ਆ ਗਿਆ ਰਤਨ ਚੰਦ ਨੇ ਕਿਹਾ ਮੇਰਾ ਪਿਓ ਗੁਰੂ ਨੇ ਮਾਰ ਦਿੱਤਾ ਅਤੇ ਮੇਰੇ ਪਿਓ ਦਾ ਮੈਨੂੰ ਬਦਲਾ ਲੈ ਕੇ ਦਿਓ ਅਤੇ ਜਲੰਧਰ ਦੇ ਇੱਥੋਂ ਚੱਲ ਕੇ ਹਰਗੋਬਿੰਦਪੁਰ ਦਾ ਇਲਾਕਾ ਜਿਹੜਾ ਹੈ ਉਹ ਫਤਿਹ ਕਰਕੇ ਸਾਨੂੰ ਵਾਪਸ ਦਵਾਓ ਸ਼੍ਰੀ ਹਰਗੋਬਿੰਦਪੁਰਾ ਪਿੰਡ ਦਾ ਨਾਮ ਤਾਂ ਬਾਬਾ ਬੁੱਢਾ ਜੀ ਨੇ ਅਜੇ ਰੱਖਣਾ ਹੈ ਅੱਜ ਉਹਦਾ ਨਾਮ ਸ਼੍ਰੀ ਹਰਗੋਬਿੰਦਪੁਰਾ ਹੀ ਹੈ ਪਹਿਲਾਂ ਉਸ ਵੇਲੇ ਜਦੋਂ ਜੰਗ ਚੱਲ ਰਿਹਾ ਇਸ ਪਿੰਡ ਦਾ ਨਾਮ ਰੋਹੇਲਾ ਸੀ ਸੋ ਰੋਹੇਲੇ ਪਿੰਡ ਦੀ ਜੂਹ ਦੇ ਵਿੱਚ ਜੰਗ ਹੋ ਰਿਹਾ ਹੈ ਸ਼੍ਰੀ ਹਰਗੋਬਿੰਦਪੁਰ ਦੀ ਧਰਤੀ 'ਤੇ ਜੰਗ ਹੋ ਰਿਹਾ ਹੈ ਅਬਦੁਲ ਖਾਨ ਆਪਣੇ ਕੋਲ ਖੜ੍ਹੇ ਰਤਨ ਚੰਦ ਅਤੇ ਕਰਮ ਚੰਦ ਨੂੰ ਲਾਂਤਾ ਪਾਉਂਦਾ ਹੈ ਤੁਮ ਗੀਦੀ ਇੱਤ ਹੋ ਇੱਤ ਉੱਤ ਹੋਏ ਜਾਤੇ ਮੇਰੇ ਬੰਦੇ ਮਰਵਾ ਤੇ ਗਿੱਦੜੋ ਉਹ ਗੀਦੀਓ ਕਾਇਰੋ ਬੁੱਝ ਦਿਲੋ ਪਾਪੀਓ ਤੁਸੀਂ ਇੱਧਰ ਉੱਧਰ ਟਰਦੇ ਰਹੇ
ਤੁਸੀਂ ਆਪਣੀ ਜਾਨ ਬਚਾ ਲਈ, ਮੇਰੇ ਜਵਾਨ ਪੁੱਤਰ ਮਰਵਾ ਦਿੱਤੇ ਨੇ। ਨਹੀਂ ਸ਼ਸਤਰ ਮਾਰਤ ਅਰ ਖਾਤੇ। ਤੁਸੀਂ ਮੈਦਾਨੇ ਜੰਗ ਵਿੱਚ ਗੁਰੂ ਦੇ ਸਾਹਮਣੇ ਕਿਉਂ ਨਹੀਂ ਗਏ? ਕਿਉਂ ਨਹੀਂ ਤੇਗਾਂ ਮਾਰੀਆਂ? ਕਿਉਂ ਨਹੀਂ ਵਾਰ ਕੀਤੇ ਅਤੇ ਕਿਉਂ ਨਹੀਂ ਵਾਰ ਰੋਕੇ? ਤੁਸੀਂ ਮੇਰੇ ਪੁੱਤਰ ਮਰਵਾ ਤੇ, ਮੇਰੀ ਫੌਜ ਮਰਵਾ ਦਿੱਤੀ ਸਾਰੀ। ਵਿੱਚ ਕਚਹਿਰੀ ਬਾਤ ਬਣਾਵੋ। ਕਚਹਿਰੀਆਂ 'ਚ ਜਾ ਕੇ ਤੁਸੀਂ ਬੜੀਆਂ ਗੱਲਾਂ ਕਰਦੇ ਹੋ, ਬੜੇ ਦਮਗਜੇ ਮਾਰਦੇ। ਉੱਥੇ ਤਾਂ ਤੂੰ ਕਹਿੰਦਾ ਸੀ ਕਚਹਿਰੀ ਵਿੱਚ ਵੀ ਗੁਰੂ ਕੋਲ ਤਾਂ ਫੌਜ ਹੀ ਕੋਈ ਨਹੀਂ, ਗੁਰੂ ਦੇ ਸਿੱਖ ਤਾਂ ਐਵੇਂ ਹੀ ਅਨਟ੍ਰੇਨਡ ਜੇ ਹਨ, ਇਕੱਠੇ ਕੀਤੇ ਜੱਟ ਬੂਟ ਝੀਵਰ ਤਰਖਾਣਾ, ਉਹ ਕੀ ਜਾਣਨ ਤੇਗ ਨੂੰ ਹੱਥ ਕੀਂਕੂ ਪਾਉਣਾ। ਗੁਰੂ ਨੇ ਜੱਟ ਝੀਵਰ ਨਾਈ ਛੀਂਬੇ ਤਰਖਾਣ ਇਕੱਠੇ ਕੀਤੇ ਨੇ, ਉਹ ਕਿੱਥੇ ਲੜਨਗੇ? ਅਤੇ ਉੱਥੇ ਤਾਂ ਤੁਸੀਂ ਆਪਣੇ ਆਪ ਨੂੰ ਬੜੇ ਸੂਰਮੇ ਘੁਆਉਂਦੇ ਸੀ, ਦਮਗਜੇ ਮਾਰਦੇ ਸੀ ਕਚਹਿਰੀ 'ਚ ਵੀ ਆਪਾਂ ਜਾਂਦਿਆਂ ਹੀ ਸਵੇਰ ਹੋਣ ਤੋਂ ਪਹਿਲਾਂ ਪਹਿਲਾਂ ਗੁਰੂ ਨੂੰ ਫੜ ਲੈਣਾ, ਅਤੇ ਗੁਰੂ ਨੂੰ ਫੜ ਕੇ ਆਪਾਂ ਜੇਲ੍ਹ 'ਚ ਸਿੱਟ ਦੇਣਾ, ਅਤੇ ਹੁਣ ਤੁਸੀਂ ਲੁਕਦੇ ਫਿਰਦੇ ਹੋ ਲੜਾਈ ਦੇ ਵਿੱਚ। ਰਾਰ ਛੇੜ ਕਰ ਵੀਰ ਨਾਵਹੋ। ਤੁਸੀਂ ਲੜਾਈ ਛੇੜ ਕੇ ਬੰਦੇ ਮਰਵਾਉਣ ਜੋਗੇ ਹੀ ਹੋ। ਮੇਰੀ 15,000 ਫੌਜ ਤੁਸੀਂ ਮਰਵਾ ਤੀ, ਮੇਰੇ ਪੱਲੇ ਰਹਿਣ ਨਹੀਂ ਕੁਝ ਦਿੱਤਾ, ਮੇਰਾ ਖਾਨਾ ਖਰਾਬ ਕਰਤਾ, ਮੇਰੇ ਪੁੱਤਰ ਮਰਵਾ ਤੇ, ਜਿਹੜੇ ਪੁੱਤਰ ਦੋ ਮੇਰੇ ਇੰਨੇ ਗੱਭਰੂ ਸੋਹਣੇ ਨੌਜਵਾਨ ਜਿਹੜੇ ਜੰਗ ਦੇ ਮੈਦਾਨ ਵਿੱਚ ਮੇਰੀ ਫੌਜ ਦੇ ਮੋਹਰੀ ਤੁਰਦੇ ਸਨ, ਉਹ ਤੁਸੀਂ ਮਰਵਾ ਦਿੱਤੇ ਨੇ। ਅਬ ਮੁਝ ਸੰਗ ਅਗਾਰੀ ਚੱਲ ਹੋ। ਕਰਮ ਚੰਦ ਔਰ ਰਤਨ ਚੰਦ, ਪੁਆੜਾ ਤੁਸੀਂ ਛੇੜਿਆ, ਅਤੇ ਚੱਲੋ ਹੁਣ ਅੱਗੇ ਲੱਗੋ, ਮੇਰੀ ਫੌਜ ਦੇ ਅੱਗੇ ਚੱਲ ਕੇ ਗੁਰੂ ਨਾਲ ਲੜੋ। ਜਿਉਂ ਬੋਲਤ ਤਿਉਂ ਸ਼ਸਤਰ ਸੰਭਾਲੋ। ਜਿਵੇਂ ਤੁਸੀਂ ਫੜਾ ਮਾਰਦੇ ਸੀ ਵੀ ਅਸੀਂ ਇਹ ਕਰ ਦਿਆਂਗੇ ਵੋ ਕਰ ਦਿਆਂਗੇ, ਹੁਣ ਸ਼ਸਤਰ ਸੰਭਾਲ ਕੇ ਉਹੀ ਕੰਮ ਕਰਕੇ ਦਿਖਾਓ। ਮੈਂ ਮੰਨਾਂ ਵੀ ਤੁਸੀਂ ਕੋਈ ਸੂਰਮੇ ਹੋ, ਕੋਈ ਬਹਾਦਰ ਹੋ। ਹਾਂਜੀ। ਭਏ ਕੂਰ ਨਹਿ ਬੋਲੇ ਬੈਨ, ਝੂਠੇ ਪੈ ਗਏ। ਕਰਮ ਚੰਦ ਅਤੇ ਰਤਨ ਚੰਦ ਕਿਰਾੜ ਝੂਠੇ ਪੈ ਗਏ, ਕਹਿੰਦੇ ਬੋਲ ਨਹੀਂ ਸਕੇ, ਅਬਦੁਲ ਖਾਂ ਦੇ ਸਾਹਮਣੇ ਗੱਲ ਨਹੀਂ ਆਈ ਇਹਨਾਂ ਨੂੰ। ਨਹੀਂ ਨਵਾਬ ਦਿਸ਼ਾ ਕਰ ਨੈਣ, ਅੱਖਾਂ ਨੀਵੀਆਂ ਕੀਤੀਆਂ ਹੋਈਆਂ, ਨਵਾਬ ਵੱਲ ਅੱਖ ਵੀ ਨਹੀਂ ਚੁੱਕ ਕੇ ਵੇਖਦੇ। ਅਬਦੁਲ ਖਾਂ ਤਬ ਹੁਕਮ ਬਖਾਨਾ, ਅਬਦੁਲ ਖਾਂ ਨੇ ਆਪਣੀ ਫੌਜ ਨੂੰ ਹੁਕਮ ਦਿੱਤਾ। ਬਜੇ ਦਮਾਮੇ ਨਾਦ ਮਹਾਨਾ, ਨਗਾਰੇ ਦੋਹਰੀਆਂ ਚੋਭਾਂ ਲੱਗ ਗਈਆਂ, ਬੜਾ ਭਿਆਨਕ ਆਵਾਜ਼ਾਂ ਨਿਕਲਿਆ, ਰਣ ਸਿੰਘੇ ਵੱਜੇ, ਕਿਉਂਕਿ ਸਾਰੀਆਂ ਫੌਜਾਂ ਦਾ ਵੱਡਾ ਜਰਨੈਲ ਖੁਦ ਜੰਗ ਨੂੰ ਚੜਿਆ ਹੈ। ਅੱਗੇ ਭਏ ਪਤਾਕਾ ਵਾਰੇ, ਅੱਗੇ ਨਿਸ਼ਾਨਾਂ ਵਾਲੇ ਨੇਜਿਆਂ ਵਾਲੇ ਅੱਗੇ ਤੁਰ ਪਏ ਨੇ ਨਿਸ਼ਾਨ ਲੈ ਕੇ। ਉਮੜੇ ਵੀਰ ਕ੍ਰੋਧ ਕਰ ਭਾਰੇ, ਔਰ ਝੰਡੇ ਝੂਲਦੇ ਨੇ, ਰਣ ਸਿੰਘੇ ਵੱਜਦੇ ਨੇ, ਨਗਾਰੇ ਵੱਜਦੇ ਨੇ, ਬੜੇ ਬੜੇ ਸੂਰਮੇ ਬਹਾਦਰ ਯੋਧੇ ਮੁਗਲ ਪਠਾਨ ਅਬਦੁਲ ਖਾਂ ਦੇ ਨਾਲ ਚੜ ਪਏ ਨੇ ਛੇਵੇਂ ਪਾਤਸ਼ਾਹ ਨੂੰ ਮਾਰਨ ਵਾਸਤੇ। ਚੱਲਿਓ ਨਵਾਬ ਆਪ ਕਰ ਆਪ ਧਰ ਕ੍ਰੋਧਾ, ਬੜੇ ਗੁੱਸੇ ਵਿੱਚ ਲਾਲ ਪੀਲਾ ਹੋਇਆ, ਆਪਣੇ ਪੁੱਤਰਾਂ ਦੀ ਮੌਤ ਦਾ ਬਦਲਾ ਲੈਣ ਲਈ ਜਲੰਧਰ ਦਾ ਸੂਬੇਦਾਰ ਅਬਦੁਲ ਖਾਂ ਚੜਿਆ ਹੈ। ਲੀਨੇ ਸਕਲ ਸਕੇਲ ਸੋ ਜੋਧਾ, ਚੰਗੇ ਚੰਗੇ 94 ਯੋਧੇ ਇਕੱਠੇ ਕਰ ਲਏ ਨੇ। ਜਹਿਰਨ ਖੇਤ ਗੁਰੂ ਭੱਟ ਠਾਂਡੇ, ਜਿੱਥੇ ਮੈਦਾਨੇ ਜੰਗ ਵਿੱਚ ਗੁਰੂ ਦੀ ਫੌਜ ਦੇ ਸੂਰਮੇ ਖੜੇ ਹਨ। ਰੋਪੇ ਪਾਏ ਸ਼ਸਤਰ ਗਹਿ ਗਾਡੇ, ਉੱਥੇ ਸਾਧ ਸੰਗਤ ਜੀ ਪੈਰ ਅੜਾ ਕੇ ਖੜ ਗਿਆ ਅਬਦੁਲ ਖਾਂ। ਗੁਰੂ ਦੀ ਫੌਜ ਵੀ ਉਧਰੋਂ ਆ ਖੜੀ ਹੈ ਜੰਗ ਦੇ ਲਈ ਤਿਆਰ ਹੋ ਕੇ। ਮਰੇ ਤੁਰਕ ਲਾਗੇ ਅੰਬਾਰਾ, ਅਬਦੁਲ ਖਾਂ ਨੇ ਵੇਖਿਆ ਅਬਦੁਲ ਖਾਂ ਦੀ ਫੌਜ ਮੈਦਾਨੇ ਜੰਗ 'ਚ ਥਾਂ ਥਾਂ 'ਤੇ ਮਰੀ ਪਈ, ਲਾਸ਼ਾਂ ਖਿਲਰੀਆਂ ਪਈਆਂ, ਅੰਬਾਰ ਲੱਗੇ ਪਏ, ਲਾਸ਼ਾਂ ਦੇ ਢੇਰ ਲੱਗੇ ਪਏ ਨੇ। ਹੈ ਪਰ ਹੈ ਮਰ ਗਿਰੇ ਉਦਾਰਾ, ਘੋੜੇ ਮਰ ਮਰ ਕੇ ਘੋੜਿਆਂ ਦੇ ਉੱਤੇ ਡਿੱਗੇ ਨੇ, ਜਵਾਨ ਜਵਾਨਾਂ 'ਤੇ ਡਿੱਗੇ ਨੇ, ਕੋਈ ਥੱਲੇ ਹੈ ਕੋਈ ਉੱਤੇ ਹੈ, ਕੋਈ ਜਵਾਨ ਥੱਲੇ ਆ ਗਿਆ ਘੋੜਾ ਉੱਤੇ ਡਿੱਗ ਪਿਆ, ਅਤੇ ਥੱਲੇ ਕੀ ਰਹਿੰਦਾ ਜੇ ਉੱਤੇ ਘੋੜਾ ਡਿੱਗ ਪਵੇ, ਬੰਦੇ ਉੱਦਾਂ ਹੀ ਮਰ ਜਾਂਦੇ ਦਬ ਦਬ ਕੇ।
ਸਵਾਨ ਸ਼ਿੰਗਾਲ ਮਾਸ ਕੋ ਖਾਤੇ, ਇਹਨਾਂ ਮੁਰਦਿਆਂ ਦਾ ਮਾਸ ਕੁੱਤੇ ਤੇ ਗਿੱਦੜ ਖਾਂਦੇ ਫਿਰਦੇ ਨੇ, ਭੂਤ ਪ੍ਰੇਤ ਡਾਕਨ ਡਰ ਕਾਤੇ, ਭੂਤ ਪ੍ਰੇਤ ਤੇ ਡੈਣਾ ਮਾਸ ਖਾ ਖਾ ਕੇ ਡਕਾਰ ਮਾਰਦੀਆਂ ਨੇ, ਭਇਓ ਰੁਦਰ ਫਿਰ ਬੇਕੋ ਸਮੋ, ਸ਼ਾਮ ਦਾ ਸਮਾਂ ਹੈ, ਰੁਦਰ ਦੇ ਫਿਰਨ ਦਾ ਸਮਾਂ ਹੈ, ਗਣ ਅਨੇਕ ਸੰਗ ਭੇ ਕਰ ਨਮੋ। ਕਹਿੰਦੇ ਰੁਦਰ ਜਿਹੜਾ ਮੌਤ ਦਾ ਦੇਵਤਾ, ਉਹ ਮੈਦਾਨੇ ਜੰਗ ਵਿੱਚ ਫਿਰਦਾ ਤੇ ਉਹਦੇ ਗਣ ਨਾਲ ਫਿਰਦੇ ਦੇਖਦੇ ਤਮਾਸ਼ਾ ਜੰਗ ਦਾ। ਰਣ ਬਚਿੱਤਰ ਕੋ ਹਰਖਿਓ ਹੇਰਤ, ਕਹਿੰਦੇ ਵੇਖ ਕੇ ਬਚਿੱਤਰ ਜੰਗ ਦੇ ਮੈਦਾਨ ਨੂੰ, ਗ੍ਰਿਜ ਪਿਸ਼ਾਚ ਕਾਕ ਨਾ ਕਾਕ ਗਣ ਟੇਰਤ, ਗਿੱਧਾ ਪਿਸ਼ਾਚ ਕਾਂ ਕਈ ਕਰ ਕਿਸ ਕਿਸਮ ਦੀਆਂ ਰੂਹਾਂ ਮਾਸ ਖਾਣ ਵਾਲੀਆਂ ਮੈਦਾਨੇ ਜੰਗ ਵਿੱਚ ਉਹਨਾਂ ਮੁਰਦਿਆਂ ਦਾ ਮਾਸ ਖਾਂਦੀਆਂ ਤੇ ਲਹੂ ਪੀਂਦੀਆਂ ਨੇ। ਬਹੁ ਰਣ ਕੀਨ ਲਥੇਰ ਪਥੇਰਾ, ਕਹਿੰਦੇ ਲਥੇਰ ਪਥੇਰ ਹੋਈ ਪਈ ਹੈ ਮੈਦਾਨੇ ਜੰਗ ਵਿੱਚ, ਥਾਂ ਥਾਂ ਤੇ ਹਜ਼ਾਰਾਂ ਘੋੜੇ ਤੇ ਜਵਾਨ ਮਰੇ ਪਏ ਨੇ। ਵਿਧੀ ਚੰਦ ਸਿੱਖ ਬੀਰ ਵਡੇਰਾ, ਮਹਾਰਾਜ ਦੀ ਫੌਜ ਦਾ ਵੱਡਾ ਸੂਰਮਾ ਬਾਬਾ ਵਿਧੀ ਚੰਦ, ਪਿਖ ਤੁਰਕਨ ਕੋ ਗੁਰ ਢਿੱਗ ਗਯੋ, ਤੁਰਕਾਂ ਦੀ ਆਉਂਦੀ ਹੋਈ ਫੌਜ ਨੂੰ ਵੇਖ ਕੇ ਬਾਬਾ ਵਿਧੀ ਚੰਦ ਜੀ ਮਹਾਰਾਜ ਦੇ ਕੋਲ ਗਏ ਨੇ। ਸਗਰੋ ਭੇਤ ਸੁਨਾਵਤ ਭਇਓ, ਔਰ ਸਤਿਗੁਰੂ ਛੇਵੇਂ ਪਾਤਸ਼ਾਹ ਨੂੰ ਸਾਰੀ ਗੱਲ ਬਾਤ ਸਾਰਾ ਭੇਤ ਜੰਗ ਦਾ ਦੱਸਿਆ ਹੈ। ਮਹਾਰਾਜ ਹਿਰ ਹੋ ਰਿਪ ਆਏ, ਏ ਮਹਾਰਾਜ ਆ ਵੇਖੋ ਦੁਸ਼ਮਣ ਦੀ ਫੌਜ ਦਾ ਇੱਕ ਹੋਰ ਜਥਾ ਚੜ ਕੇ ਆ ਰਿਹਾ ਹੈ। ਰਹੇ ਇਤਕ ਭੇ ਮ੍ਰਿਤ ਸਮਦਾਏ, ਬਾਕੀ ਦੇ ਸਾਰੇ ਮਰ ਗਏ ਨੇ, ਜਿਹੜੇ ਬਚੇ ਖੁਚੇ ਸਿਪਾਹੀ ਸਨ ਉਹਨਾਂ ਨੂੰ ਲੈ ਕੇ ਅਬਦੁਲ ਖਾਨ ਨਵਾਬ ਆਪ ਲੜਾਈ ਦੇ ਮੈਦਾਨ ਵੱਲ ਆ ਰਿਹਾ ਹੈ। ਅਬ ਕੇ ਮਚ ਹੈ ਜੰਗ ਬੜ ਭਾਰੀ, ਮਹਾਰਾਜ ਐਤਕੀ ਬੜਾ ਜੰਗ ਮਚੇਗਾ, ਇਹ ਲੜਾਈ ਜ਼ਿਆਦਾ ਖਤਰਨਾਕ ਹੋਏਗੀ, ਕਿਉਂਕਿ ਅਬਦੁਲ ਖਾਨ ਨਵਾਬ ਗੁੱਸੇ ਨਾਲ ਲਾਲ ਪੀੜਾ ਹੋ ਕੇ ਆਇਆ, ਉਹਦੇ ਦੋ ਪੁੱਤਰ ਮਾਰੇ ਗਏ ਨੇ, ਆਪਣੇ ਜਵਾਨ ਪੁੱਤਰਾਂ ਦਾ ਬਦਲਾ ਲੈਣ ਆਇਆ ਹੈ। ਜੀਤ ਬਾਹਨੀ ਉਮੜੀ ਸਾਰੀ, ਮਹਾਰਾਜ ਜਲੰਧਰ ਦੀ ਜਿੰਨੀ ਫੌਜ ਬਚੀ ਖੁਚੀ ਸੀ ਉਹ ਚੜ ਕੇ ਸਾਰੀ ਆ ਗਈ ਆ ਹੁਣ। ਇਨਕੇ ਅੰਤ ਭਏ ਰਣ ਅੰਤ, ਮਹਾਰਾਜ ਇਹ ਅਬਦੁਲ ਖਾਨ ਨੂੰ ਮਾਰ ਦਿਓ, ਇਹਦਾ ਭੋਗ ਪਾ ਦਿਓ, ਇਹਦੇ ਮਰਿਆਂ ਸਾਰੀ ਲੜਾਈ ਖਤਮ ਹੋ ਜਾਏਗੀ, ਜੰਗ ਸਮਾਪਤ ਹੋ ਜਾਏਗਾ, ਕਿਉਂਕਿ ਇਹੀ ਇਸ ਬਰਾਤ ਦਾ ਲਾੜਾ ਹੈ। ਇਹ ਫੌਜ ਦਾ ਜਨਰਲ ਅਬਦੁਲ ਖਾਂ ਵੱਡਾ, ਇਹ ਮਰਿਆ ਤੇ ਸਾਰੀ ਲੜਾਈ ਮੁੱਕੇਗੀ। ਹੋਵੇ ਗੋ ਅਬ ਗੁਰ ਭਗਵੰਤ, ਇਹ ਸਤਿਗੁਰੂ ਜੀ ਹੁਣ ਜੰਗ ਦਾ ਅੰਤ ਕਰ ਦਿਓ। ਸ੍ਰੀ ਹਰਿ ਗੋਬਿੰਦ ਸੁਣਤ ਉਚਾਰੇ, ਇਹ ਸੁਣ ਕੇ ਮਹਾਰਾਜ ਬੋਲੇ, ਹੁਤੇ ਪੰਜ ਸਰਦਾਰ ਸੋ ਮਾਰੇ, ਮਹਾਰਾਜ ਕਹਿੰਦੇ ਵਿਧੀ ਚੰਦ ਜੀ ਜਿਹੜੇ ਪੰਜ ਵੱਡੇ ਜਰਨੈਲ ਸੀ ਉਹ ਵੀ ਮਾਰੇ ਗਏ ਨੇ ਇਹਨਾਂ ਦੀ ਫੌਜ ਦੇ, ਦੁਆ ਨਵਾਬ ਕੇ ਸੁਤ ਹਤ ਹੋਏ, ਦੋ ਨਵਾਬ ਦੇ ਪੁੱਤਰ ਮਾਰੇ ਗਏ ਨੇ, ਨਬੀ ਬਖਸ਼ ਤੇ ਕਰੀਮ ਬਖਸ਼, ਮੁਖ ਭੱਟ ਰਹਿਓ ਨਹੀਂ ਅਬ ਕੋਏ, ਹੁਣ ਅਬਦੁਲ ਖਾਨ ਦੇ ਕੋਲ ਮੁਖੀ ਜਰਨੈਲ ਕੋਈ ਨਹੀਂ ਰਿਹਾ, ਫੌਜ ਦਾ ਵੱਡਾ ਅਫਸਰ ਕੋਈ ਹੋਰ ਲੜਾਈ ਕਰਨ ਵਾਲਾ ਜੰਗ ਜਿੱਤਣ ਵਾਲਾ ਨਹੀਂ ਰਿਹਾ, ਆਪੇ ਆਏ ਹੋ ਅਬਦੁਲ ਖਾਨ, ਹੁਣ ਹਾਰ ਕੇ ਅਬਦੁਲ ਖਾਨ ਆਪ ਹੀ ਆ ਗਿਆ, ਹੋਰ ਤਾਂ ਕੋਈ ਰਿਹਾ ਨਹੀਂ ਲੜਨ ਵਾਲਾ, ਕਮਾਨ ਸੰਭਾਲਣ ਵਾਲਾ, ਪੁੱਤਰ ਵੀ ਮਾਰੇ ਗਏ, ਜਰਨੈਲ ਵੀ ਮਾਰੇ ਗਏ, ਅਬਦੁਲ ਖਾਂ ਆਪ ਲੜਨ ਆਇਆ ਹੈ ਹੁਣ। ਰਣ ਕੀ ਚਾਹਤ ਵਿਜੈ ਮਹਾਨ, ਅਬਦੁਲ ਖਾਂ ਜੰਗ ਜਿੱਤਣਾ ਚਾਹੁੰਦਾ ਹੈ, ਅਪਰ ਤੁਰਕ ਸਭ ਸਿੱਖ ਨ ਮਾਰੇ, ਬਾਕੀ ਤੁਰਕ ਤੇ ਸਿੱਖਾਂ ਨੇ ਮਾਰ ਦਿੱਤੇ ਸਾਰੇ, ਰਹੇ ਸ਼ੇਸ਼ ਸੋ ਆਏ ਸਾਰੇ, ਜਿਹੜੇ ਬਾਕੀ ਬਚੇ ਹੁਣ ਸਾਰੇ ਇਕੱਠੇ ਹੋ ਕੇ ਆ ਗਏ ਨੇ, ਅਬ ਹੈ ਸੰਗ ਇਸ ਜੰਗ ਹਮਾਰਾ, ਮਹਾਰਾਜ ਕਹਿੰਦੇ ਬਾਬਾ ਵਿਧੀ ਚੰਦ ਹੁਣ ਅਬਦੁਲ ਖਾਂ ਨਾਲ ਅਸੀਂ ਲੜਾਂਗੇ, ਇਹਦੇ ਨਾਲ ਸਾਡਾ ਜੰਗ ਹੋਏਗਾ ਅਤੇ ਅਸੀਂ ਜੰਗ ਨੂੰ ਅੰਤਿਮ ਛੂਹ ਦੇਵਾਂਗੇ, ਇਸ ਜੰਗ ਦਾ ਭੋਗ ਪਾਵਾਂਗੇ, ਇਸ ਲੜਾਈ ਦੀ ਸਮਾਪਤੀ ਕਰਾਂਗੇ। ਦੇਖੋ ਸਗਰੇ ਬਲ ਜਮ ਭਾਰਾ, ਦੇਖਾਂਗੇ ਇਹਨਾਂ ਦਾ ਬਲ ਕਿੰਨਾ ਕੁ ਹੈ, ਕਿੰਨੀ ਕੁ ਸ਼ਸਤਰ ਵਿੱਦਿਆ ਸਿੱਖਿਆ ਅਬਦੁਲ ਖਾਂ ਅਤੇ ਕਿੱਡਾ ਕੁ ਜਵਾਨ ਹੈ,
ਅੱਜ ਪਰਖਿਆ ਜਾਏਗਾ ਮੈਦਾਨੇ ਜੰਗ ਵਿੱਚ। ਕਰੋ ਨਿਧਾਨ ਤੁਰਕ ਗਨ ਕੇਰਾ। ਮਹਾਰਾਜ ਕਹਿੰਦੇ ਬਾਬਾ ਬਿਧੀ ਚੰਦ ਜੀ ਨਾਲ ਤੁਰਕਾਂ ਦਾ ਹੁਣ ਭੋਗ ਹੀ ਪਾ ਦਿਆਂਗੇ, ਸਮਾਪਤੀ ਕਰ ਦਿਆਂਗੇ ਇਹਨਾਂ ਦੀ। ਨਹੀਂ ਪ੍ਰਤਾਪ ਲਖਤ ਇਹ ਮੇਰਾ। ਇਹ ਸਾਡਾ ਪ੍ਰਤਾਪ ਨਹੀਂ ਜਾਣਦੇ, ਇਹਨਾਂ ਦੀ ਬੁੱਧੀ ਮੂੜ ਬੁੱਧੀ ਹੈ, ਇਹ ਗੁਰੂ ਨਾਨਕ ਦੀ ਮਹਿਮਾ ਤੋਂ ਅਣਜਾਣ ਹਨ। ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ। ਵੱਡੇ ਸਤਿਗੁਰੂ ਜੀ ਦੀ ਮਹਿਮਾ ਤੋਂ ਅਣਜਾਣ ਇਹਨਾਂ ਦੁਸ਼ਟਾਂ ਨੂੰ ਅੱਜ ਗੁਰੂ ਨਾਨਕ ਦੀ ਮਹਿਮਾ ਯਾਦ ਕਰਾ ਦਿਆਂਗੇ। ਪ੍ਰਾਨ ਦੇਣ ਕੋ ਚਾਹਤ ਮਾਨੀ। ਇਹ ਮੂਰਖ ਆਪਣੀ ਜਾਨ ਦੇਣੀ ਚਾਹੁੰਦੇ ਆ, ਨਾ ਕਈ ਮਰਨਾ ਚਾਹੁੰਦੇ ਆ ਕੇ ਸਾਡੇ ਨਾਲ ਜੰਗ ਕਰਕੇ। ਸਨੇ ਸਨੇ ਸਭ ਹੋਵੇ ਹਾਨੀ। ਮਹਾਰਾਜ ਕਹਿੰਦੇ ਹੌਲੇ ਹੌਲੇ ਇਹਨਾਂ ਤੁਰਕਾਂ ਦਾ ਰਾਜ ਤੇਜ ਖਤਮ ਹੋ ਜਾਏਗਾ, ਹਿੰਦੁਸਤਾਨ ਵਿੱਚ ਇਹਨਾਂ ਦਾ ਤੇਜ ਪ੍ਰਤਾਪ ਮਿਟਾ ਕੇ ਰੱਖ ਦਿਆਂਗੇ। ਕਰਹਿ ਰਾਜ ਸਿੱਖ ਸੇਵਕ ਮੇਰੇ। ਸਮਾਂ ਆਏਗਾ ਮੇਰੇ ਸਿੱਖ ਸੇਵਕ ਰਾਜ ਕਰਨਗੇ, ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ, ਖੁਆਰ ਹੋਏ ਸਭ ਮਿਲੇਂਗੇ, ਬਚੇ ਸ਼ਰਨ ਜੋ ਹੋਏ। ਗੁਰੂ ਨਾਨਕ ਦੇਵ ਜੀ ਨੇ ਮੱਕੇ 'ਚ ਕਾਜੀ ਰੁਕਨਦੀਨ ਨਾਲ ਗੱਲਬਾਤ ਕੀਤੀ ਹੈ, ਉਹ ਮੱਕੇ ਮਦੀਨੇ ਦੀ ਗੋਸ਼ਟ ਵੀ ਮੌਜੂਦ ਹੈ, ਅਤੇ ਜਿਹੜਾ ਉੱਥੇ ਮਹਾਰਾਜ ਨੇ ਕਰਨੀ ਨਾਮਾ ਉਚਾਰਨ ਕੀਤਾ ਉਹਦੇ ਵਿੱਚ ਵੀ ਬਚਨ ਆਉਂਦੇ ਨੇ। ਸੁਣੋ ਕਾਜੀ ਰੁਕਨਦੀਨ ਸਿੰਘ ਕਰੇਂਗੇ ਰਾਜ, ਮਲੇਸ਼ ਸੇਖ ਸਭ ਨਿਵੇਂਗੇ, ਪੀਰ ਮੁਰੀਦ ਸਾਹਿਬ ਸੱਚੇ ਸਾਹਿਬ ਦੇ ਰਾਜ ਵਿੱਚ ਸਤਿਯੁਗ ਹੋਸੀ ਆਣ, ਤਾਬਿਆ ਚੱਲੇ ਪੰਥ ਕੀ ਖਾਏ ਨਾ ਜਮਕਾ ਬਾਣ, ਅਤੇ ਨੀਲਾ ਬਾਣਾ ਪਹਿਰ ਕੇ ਚੜ੍ਹ ਪਈ ਫੌਜ ਅਕਾਲ ਕੀ, ਮੱਕੜੀ ਨਿਆਈ ਹੋਏ, ਨੀਲਾ ਬਾਣਾ ਪਹਿਰ ਕੇ ਅਵਰ ਨਾ ਦੀਸੇ ਕੋਏ, ਦਸਵਾਂ ਜਾਮਾ ਧਾਰ ਕੇ ਬੈਠੂੰ ਪੁਰ ਕਰਤਾਰ, ਔਰੰਗਜ਼ੇਬ ਬਾਦਸ਼ਾਹ ਸਿਓ ਯੁੱਧ ਕਰੂੰ ਬਹੁ ਬਾਰ, ਦਿੱਲੀ ਤਖ਼ਤ ਪਰ ਬਹੇਗੀ ਆਪ ਗੁਰੂ ਕੀ ਫੌਜ, ਛਦਰ ਝੁਲੇਂਗੇ ਸੀਸ ਪਰ ਬੜੀ ਕਰੇਗੀ ਮੌਜ। ਇਹ ਮਹਾਰਾਜ ਦੇ ਬਚਨ ਪਹਿਲੀ ਪਾਤਸ਼ਾਹੀ ਗੁਰੂ ਨਾਨਕ ਦੇਵ ਜੀ ਦੇ। ਛੇਵੇਂ ਪਾਤਸ਼ਾਹ ਉਹ ਬਚਨ ਫਿਰ ਦੁਹਰਾ ਰਹੇ ਨੇ, ਬਾਬਾ ਬਿਧੀ ਚੰਦ ਜੀ ਹੌਲੇ ਹੌਲੇ ਇਹਨਾਂ ਤੁਰਕਾਂ ਦੀਆਂ ਜੜ੍ਹਾਂ ਪੁੱਟ ਕੇ ਖਾਰੇ ਸਮੁੰਦਰ ਸੁੱਟ ਦਿਆਂਗੇ, ਅਤੇ ਆਪਣੇ ਸਿੱਖਾਂ ਸੇਵਕਾਂ ਨੂੰ ਰਾਜ ਲੈ ਦਿਆਂਗੇ। ਦੇਸ਼ ਕਾਮ ਪ੍ਰਾਨ ਇਸ ਬੇਰੇ। ਜਿਹੜੇ ਇਸ ਵੇਲੇ ਜੰਗ ਦੇ ਵਿੱਚ ਸਿੱਖ ਛੀਦੀਆਂ ਪਾ ਰਹੇ ਨੇ, ਇਹ ਦੋ ਤਰ੍ਹਾਂ ਦੇ, ਇੱਕ ਸਾਕਾਮ ਇੱਕ ਨਿਸ਼ਕਾਮ। ਜਿਹੜੇ ਕੋਈ ਕਾਮਨਾ ਲੈ ਕੇ ਆਏ ਨੇ ਗੁਰੂ ਦੀ ਸੇਵਾ ਕਰਨ, ਅਤੇ ਲੜਾਈ ਕਰਦੇ ਸ਼ਹੀਦ ਹੋ ਜਾਂਦੇ ਨੇ। ਨਿਸ਼ਕਾਮੀ ਕੇਵਲ ਕੋ ਪਾਵੈ। ਉਹਨਾਂ ਨੂੰ ਅਗਲਾ ਜਨਮ ਦਿਆਂਗੇ, ਦੁਬਾਰਾ ਆਉਣਗੇ ਉਹ। ਜਿਹੜੇ ਸਾਕਾਮ ਨੇ ਉਹਨਾਂ ਨੂੰ ਰਾਜ ਦੀ ਇੱਛਾ ਹੈ, ਜਿਹੜੇ ਰਾਜ ਦੀ ਇੱਛਾ ਵਾਲੇ ਨੇ ਜੰਗ ਕਰਦੇ ਕਰਦੇ ਸ਼ਹੀਦ ਹੋਣਗੇ, ਅਗਲਾ ਜਨਮ ਦਿਆਂਗੇ, ਸਿੱਖਾਂ ਦੇ ਘਰ ਫਿਰ ਜਨਮ ਹੋਏਗਾ, ਰਾਜੇ ਮਹਾਰਾਜੇ ਬਾਦਸ਼ਾਹ ਸਰਦਾਰ ਬਣ ਕੇ ਰਾਜ ਕਰਨਗੇ। ਜਿਹੜੇ ਇਸ ਜੰਗ 'ਚ ਨਿਸ਼ਕਾਮ ਹੋ ਕੇ ਲੜਨਗੇ, ਕੋਈ ਇੱਛਾ ਨਹੀਂ ਹੋਵੇਗੀ ਅਤੇ ਸ਼ਹੀਦ ਹੋ ਜਾਣਗੇ, ਉਹਨਾਂ ਨੂੰ ਨਾਲ ਲੱਗਦੀ ਮੁਕਤੀ ਮਿਲ ਜਾਏਗੀ, ਸੱਚਖੰਡ ਵਿੱਚ ਚਲੇ ਜਾਣਗੇ, ਅਕਾਲ ਪੁਰਖ ਦੀ ਜੋਤ ਵਿੱਚ ਜੋਤ ਰਲ ਜਾਏਗੀ, ਜਿਉਂ ਜਲ ਮੈਂ ਜਲ ਆਏ ਖਟਾਨਾ, ਤਿਉਂ ਜੋਤੀ ਸੰਗ ਜੋਤ ਸਮਾਨਾ। ਉਹਨਾਂ ਦੀ ਜੋਤ ਅਕਾਲ ਪੁਰਖ 'ਚ ਇੱਕਮਿਕ ਹੋ ਜਾਏਗੀ, ਜਿਹੜੇ ਨਿਸ਼ਕਾਮ ਹੋਣਗੇ। ਸਾਧਸੰਗ ਜੀ, ਸੇਵਾ ਦੋ ਤਰ੍ਹਾਂ ਨਾਲ ਹੁੰਦੀ, ਇੱਕ ਸਾਕਾਮ ਇੱਕ ਨਿਸ਼ਕਾਮ। ਸਾਕਾਮ ਹੁੰਦੀ ਹੈ ਵੀ ਗੁਰੂ ਸਾਹਿਬ ਜੀ ਮੈਂ ਸੇਵਾ ਕਰ ਰਿਹਾ, ਮੇਰਾ ਇਹ ਕੰਮ ਬਣ ਜਾਵੇ, ਮੇਰੇ ਬੱਚਿਆਂ ਦੀ ਸੈਟਿੰਗ ਹੋ ਜਾਵੇ, ਮੇਰੇ ਕਾਰੋਬਾਰ ਚੱਲ ਪੈਣ, ਮੇਰੀ ਫੈਕਟਰੀ ਚੱਲ ਪਵੇ, ਮੇਰੇ ਕਾਕੇ ਦੀ ਕੁੜਮਾਈ ਹੋ ਜਾਵੇ, ਇੱਦਾਂ ਦੀਆਂ ਮੰਗਾਂ ਲੈ ਕੇ ਗੁਰਦੁਆਰੇ 'ਚ ਸੇਵਾ ਕਰਦੇ, ਗੁਰੂ ਮਹਾਰਾਜ ਉਹ ਮੰਗਾਂ ਪੂਰੀਆਂ ਕਰਦੇ, ਅਤੇ ਵਿਸ਼ਵਾਸ ਹੋਰ ਪੱਕਾ ਹੋ ਜਾਂਦਾ। ਆਖੋ ਸਤਨਾਮ ਸ੍ਰੀ ਵਾਹਿਗੁਰੂ, ਜੋ ਮੰਗ ਹੈ ਠਾਕੁਰ ਆਪਣੇ 'ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ 'ਤੇ ਜੋ ਬੋਲੈ ਇਉਂ ਸੱਚ ਹੋਵੇ। ਅਤੇ ਜਿਹੜੇ ਕਹਿੰਦੇ ਕੁਛ ਵੀ ਨਹੀਂ ਚਾਹੀਦਾ ਅਤੇ ਸੇਵਾ ਕਰਦੇ ਬਾਬੇ ਦੀ, ਉਹਨੂੰ ਕਹਿੰਦੇ ਨਿਸ਼ਕਾਮ, ਕੁਛ ਵੀ ਨਹੀਂ ਮੰਗਦੇ।
ਬਾਬੇ ਤੋਂ ਮੰਗਣਾ ਕੁਛ ਨਹੀਂ, ਸੇਵਾ ਕਰੀ ਜਾਣੀ। ਗੁਰਦੁਆਰੇ 'ਚ ਬਾਣੀ ਪੜ੍ਹਨੀ, ਸੇਵਾ ਕਰਨੀ, ਝਾੜੂ ਫੇਰਨਾ, ਮੰਗਣਾ ਕੁਛ ਨਹੀਂ। ਉਹਨਾਂ ਨੂੰ ਕੀ ਮਿਲਦਾ? ਉਹਨਾਂ ਨੂੰ ਬ੍ਰਹਮ ਗਿਆਨ ਮਿਲਦਾ, ਮੁਕਤੀ ਮਿਲਦੀ ਹੈ। ਉਹ ਇਸ ਭਵ ਸਾਗਰ ਤੋਂ ਪਾਰ ਹੋ ਜਾਂਦੇ। ਮਹਾਰਾਜ ਕਹਿੰਦੇ ਜੰਗ ਦੇ ਮੈਦਾਨ ਵਿੱਚ ਵੀ ਜਿਹੜੇ ਸਾਕਾਮ ਨੇ ਉਹਨਾਂ ਦੀ ਕਾਮਨਾ ਪੂਰੀ ਕਰਾਂਗੇ। ਅਗਲਾ ਜਨਮ ਉਹਨਾਂ ਦਾ ਗੁਰਸਿੱਖਾਂ ਦੇ ਘਰ ਹੋਵੇਗਾ। ਅਗਲੇ ਜਨਮ 'ਚ ਫਿਰ ਰਾਜੇ ਮਹਾਰਾਜੇ ਬਣਨਗੇ। ਕੋਈ ਲਾਹੌਰ ਦਾ ਰਾਜਾ ਬਣੇਗਾ, ਕੋਈ ਦਿੱਲੀ ਦਾ ਰਾਜਾ ਬਣੇਗਾ, ਕੋਈ ਜਲੰਧਰ ਦਾ ਸੂਬੇਦਾਰ ਬਣੇਗਾ। ਧਰਤੀ ਦੇ ਸਿੰਘ ਰਾਜ ਕਰਨਗੇ। ਜਿਹੜੇ ਨਿਸ਼ਕਾਮ ਹੋ ਕੇ ਸ਼ਹੀਦ ਹੋਣਗੇ ਉਹ ਸਿੱਧੇ ਹੀ ਸੱਚਖੰਡ ਅਕਾਲ ਪੁਰਖ ਦੇ ਚਰਨਾਂ 'ਚ ਚਲੇ ਜਾਣਗੇ, ਗੁਰੂ ਨਾਨਕ ਦੇਵ ਜੀ ਦੇ ਮਹਾਰਾਜ ਦੇ। ਸਹਿਕਾਮੀ ਸਿੱਖ ਰਾਜ ਕਮਾਵੇ, ਸਹਿਕਾਮੀ ਸਿੱਖ ਦੇ ਰਾਜ ਕਮਾਣਗੇ। ਹਿੰਦ ਧਰਮ ਕੋ ਰਾਖੈ ਜਗ ਮੈਂ, ਹਿੰਦੂ ਧਰਮ ਨੂੰ ਬਚਾ ਲੈਣਗੇ। ਸਾਧ ਸੰਗਤ ਜੀ, ਇਹ ਜੇ ਕਲਗੀਆਂ ਵਾਲੇ ਪਾਤਸ਼ਾਹ ਜਾਂ ਛੇਵੇਂ ਪਾਤਸ਼ਾਹ ਖਾਲਸਾ ਨਾ ਸਾਜਦੇ, ਜੰਗ ਯੁੱਧ ਨਾ ਕਰਦੇ, ਅਤੇ ਛਾਏ ਜਾਤੀ ਏਕਤਾ ਅਨੇਕਤਾ ਮਿਲਾਏ ਜਾਤੀ ਹੋਵਤੀ ਕੁਚੀਲ ਤੱਕ ਤੇਬਨ ਕੁਰਾਨ ਕੀ। ਸਾਰੇ ਪਾਸੇ ਮੁਸਲਮਾਨ ਹੀ ਮੁਸਲਮਾਨ ਹੋਣੇ ਸੀ, ਹਿੰਦੂ ਨਜ਼ਰ ਨਹੀਂ ਸੀ ਆਉਣੇ। ਛਾਏ ਜਾਤੀ ਏਕਤਾ ਅਨੇਕਤਾ ਮਿਲਾਏ ਜਾਤੀ ਹੋਵਤੀ ਕੁਚੀਲ ਤੱਕ ਤੇਬਨ ਕੁਰਾਨ ਕੀ। ਪਾਪ ਹੀ ਪਰਪੱਖ ਜਾਤੇ ਧਰਮ ਤਸਕ ਜਾਤੇ ਵਰਨ ਗਰਖ ਜਾਤੇ ਸਾਹਿਤ ਵਿਧਾਨ ਕੀ। ਦੇਵੀ ਦੇਵ ਦਿਓ ਰੇ ਸੰਤੋਖ ਸਿੰਘ ਦੂਰ ਹੋਤੇ, ਅਤੇ ਰੀਤ ਮਿੱਟ ਜਾਤੀ ਕਥਾ ਬੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਰਮ ਸੂਰ ਮੂਰਤ ਨਾ ਹੋਤੀ ਜੋ ਪੈ ਕਰੁਣਾ ਨਿਧਾਨ ਕੀ। ਜੋ ਕਿਰਪਾ ਦੇ ਸਾਗਰ ਪਾਤਸ਼ਾਹ ਅਵਤਾਰ ਨਾ ਧਾਰਦੇ, ਹਿੰਦੂ ਧਰਮ ਨੂੰ ਦੁਨੀਆ ਤੋਂ ਮਿਟਾਉਣ ਦੀਆਂ ਕੋਸ਼ਿਸ਼ਾਂ ਔਰੰਗਜ਼ੇਬ ਕਰ ਰਿਹਾ ਸੀ। ਭਾਵੇਂ ਅੱਜ ਸਾਰੇ ਤਾਂ ਨਹੀਂ ਕਹਿ ਸਕਦੇ, ਪਰ ਕੁਝ ਇਹੋ ਜਿਹੇ ਵੀ ਲੋਕ ਨੇ ਜਿਹੜੇ ਗੁਰੂ ਮਹਾਰਾਜ ਦੇ ਉਪਕਾਰ ਨੂੰ ਭੁੱਲ ਗਏ ਨੇ। ਸਾਰਿਆਂ ਨੂੰ ਤਾਂ ਨਹੀਂ ਕਹਿ ਸਕਦੇ, ਯਾਦ ਰੱਖਣ ਵਾਲੇ ਵੀ ਵਿੱਚੇ ਨੇ, ਪਰ ਬਹੁਤੇ ਅੱਜ ਕੱਲ੍ਹ ਜਿਹੜੇ ਨਸ਼ੇ 'ਚ ਆ ਗਏ, ਹਕੂਮਤ ਦਾ ਨਸ਼ਾ, ਪੈਸੇ ਦਾ ਨਸ਼ਾ, ਉਹ ਭੁੱਲ ਗਏ ਨੇ ਵੀ ਸਾਡੇ ਵਾਸਤੇ ਮਹਾਰਾਜ ਨੇ ਕਿੰਨੇ ਜੰਗ ਲੜੇ, ਕਿੰਨੀਆਂ ਕੁਰਬਾਨੀਆਂ ਕੀਤੀਆਂ। ਮਹਾਰਾਜ ਕਹਿੰਦੇ ਮੇਰੇ ਸਿੰਘ ਰਾਜ ਕਰਨਗੇ ਅਤੇ ਹਿੰਦੂ ਧਰਮ ਨੂੰ ਬਚਾ ਲੈਣਗੇ। ਹਾਂਜੀ, ਚਲਾ ਹੈ ਚਲਾਵ ਹੈ ਸਿੱਖੀ ਮਗ ਮੈਂ, ਸਿੱਖੀ ਮਾਰਗ 'ਚ ਤੋਰਨਗੇ। ਸਾਧ ਸੰਗਤ ਜੀ, ਜਿਹੜੇ ਮੁਸਲਮਾਨਾਂ ਨੇ ਮੰਦਰ ਤੋੜ ਦਿੱਤੇ, ਖਾਲਸੇ ਨੇ ਫਿਰ ਬਣਾ ਦਿੱਤੇ। ਜਿਹੜਾ ਵਿਸ਼ਵਨਾਥ ਕਾਸ਼ੀ ਦਾ ਮੰਦਰ ਹੈ ਨਾ, ਔਰੰਗਜ਼ੇਬ ਨੇ ਤੋਪਾਂ ਡਾਹ ਕੇ ਉੜਾ ਦਿੱਤਾ ਸੀ, ਖਤਮ ਕਰਤਾ ਸੀ। ਉੱਥੇ ਮਸੀਤ ਬਣਾ ਦਿੱਤੀ ਸੀ। ਬਾਬਾ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਦਾ ਸਮਾਂ ਆਇਆ, ਫਿਰ ਦੁਬਾਰਾ ਉਹ ਮੰਦਰ ਬਣਾ ਤਾ। ਨਾਲੇ ਉੱਥੇ ਕਈ ਮਣ ਸੋਨਾ ਉੱਥੇ ਲਵਾਇਆ ਬਾਬਾ ਮਹਾਰਾਜਾ ਰਣਜੀਤ ਸਿੰਘ ਨੇ। ਜਿਹੜੇ ਹਿੰਦੂਆਂ ਦੇ ਮੰਦਰ ਢਾ ਦਿੱਤੇ ਉਹ ਸਿੰਘਾਂ ਨੇ ਫਿਰ ਬਣਾ ਦਿੱਤੇ। ਮਹਾਰਾਜ ਕਹਿੰਦੇ ਇਹਨਾਂ ਨੂੰ ਬਚਾ ਲੈਣਗੇ ਸਿੰਘ ਆ ਕੇ। ਪੁਨਮ੍ਰਿਤ ਹੋਹੇ ਮੋਹੇ ਮਿਲ ਆਏ, ਫਿਰ ਇਹ ਜਿਹੜੇ ਸਿੰਘ ਰਾਜ ਕਰਨਗੇ, ਜਦੋਂ ਇਹਨਾਂ ਦਾ ਸਮਾਂ ਪੂਰਾ ਹੋਏਗਾ, ਜ਼ਿੰਦਗੀ ਦਾ ਸਮਾਪਤੀ ਹੋਵੇਗੀ, ਫਿਰ ਮੇਰੇ ਕੋਲ ਆ ਜਾਣਗੇ। ਰਾਜੇ ਵੀ ਬਣਨਗੇ, ਤਪ ਕਰਕੇ ਰਾਜੇ ਬਣਨਗੇ, ਰਾਜ ਕਰਕੇ ਗੁਰੂ ਕੋਲ ਜਾਣਗੇ। ਨਹੀਂ ਤਾਂ ਕਹਿੰਦੇ ਨਾ ਵੀ ਤਪੋਂ ਰਾਜ ਅਤੇ ਰਾਜੋਂ ਨਰਕ ਹੁੰਦਾ, ਪਰ ਸਿੱਖਾਂ ਵਾਸਤੇ ਮਹਾਰਾਜ ਕਹਿੰਦੇ ਨਰਕ ਨਹੀਂ ਹੋਵੇਗਾ, ਰਾਜੇ ਹੋਣਗੇ। ਧਰਮ ਦਾ ਰਾਜ ਕਰਕੇ ਫਿਰ ਵੀ ਮੁਕਤੀ ਦਿਆਂਗਾ, ਆਪਣੇ ਚਰਨਾਂ ਵਿੱਚ ਥਾਂ ਦਿਆਂਗੇ। ਸ਼ੁਭ ਗਤ ਕੋ ਪ੍ਰਾਪਤ ਹੋਏ ਜਾਏ, ਸ਼ੁਭ ਗਤੀ ਨੂੰ ਪ੍ਰਾਪਤ ਹੋ ਜਾਣਗੇ, ਭਾਵ ਮੁਕਤੀ ਮਿਲ ਜਾਏਗੀ ਇਹਨਾਂ ਨੂੰ। ਇਮ ਕਹਿ ਗੁਰ ਕੋ ਬਜੋ ਨਗਾਰਾ, ਏਦਾਂ ਕਹਿ ਕੇ ਮਹਾਰਾਜ ਨੇ ਨਗਾਰਾ ਵਜਾਤਾ। ਬਾਬਾ ਬਿਧੀ ਚੰਦ ਜੀ ਨੂੰ ਕਿਹਾ ਵੀ ਨਗਾਰੇ ਦੇ ਚੋਭਾਂ ਲਵਾ ਦਿਓ, ਨਗਾਰਚੀ ਨੂੰ ਹੁਕਮ ਦਿੱਤਾ। ਨਗਾਰਚੀ ਨੇ ਮਹਾਰਾਜ ਦਾ ਨਗਾਰਾ ਜਿਹੜਾ ਸੀ ਨਾ, ਗੁਰੂ ਖਾਲਸੇ ਦੀ ਫੌਜ ਦਾ ਨਗਾਰਾ ਸੀ, ਉਹ ਵਜਾ ਦਿੱਤਾ। ਸਾਵਧਾਨ ਪੇ ਸਿੱਖ ਜੁਝਾਰਾ, ਸੂਰਮੇ ਸਿੱਖ ਤਿਆਰ ਬਰ ਤਿਆਰ ਹੋ ਗਏ ਲੜਾਈ ਨੂੰ। ਦੋਏ ਪੈਰ ਲੱਗ ਮਾਚਿਓ ਜੰਗ, ਦੋ ਪੈਰ ਲੜਾਈ ਮਚੀ ਫਿਰ ਠਾਠ, ਸਾਰਾ ਦਿਨ ਲੜਾਈ ਹੁੰਦੀ ਰਹੀ ਸੀ, ਬੜਾ ਘਮਸਾਨ ਦਾ ਯੁੱਧ ਹੋਇਆ ਸੀ। ਭਏ ਸ਼ਰਮਤ ਲੜਦੇ ਰਿਪ ਸੰਗ, ਲੜਦੇ ਲੜਦੇ ਸਿੱਖ ਥੱਕ ਗਏ ਸਨ। ਸ੍ਰੀ ਹਰਿ ਗੋਬਿੰਦ ਚਲੇ ਅਗਾਰੀ, ਹੁਣ ਮਹਾਰਾਜ ਆਪ ਘੋੜਾ ਅੱਗੇ ਕੀਤਾ ਛੇਵੇਂ ਪਾਤਸ਼ਾਹ ਜੀ ਨੇ। ਚਹਿਤ ਕਰਿਓ ਪੁਰਸ਼ਾਰਥ ਭਾਰੀ, ਹੁਣ ਮਹਾਰਾਜ ਛੇਵੇਂ ਪਾਤਸ਼ਾਹ ਆਪ ਯੁੱਧ ਕਰਨਾ ਚਾਹੁੰਦੇ ਨੇ। ਹਨੇ ਉਹ ਚਹੈ ਤਬ ਅਬਦੁਲ ਖਾਨ, ਹੁਣ ਅਬਦੁਲ ਖਾਨ ਦਾ ਭੋਗ ਪਾਉਣਾ। ਅਬਦੁਲ ਖਾਨ ਜਲੰਧਰ ਦੇ ਸੂਬੇਦਾਰ ਨੂੰ ਸਤਿਗੁਰੂ ਮਾਰਨ ਚੱਲੇ ਨੇ।
दोह दिश के छुट रहे निशान, निशाना दे फरले दोवां पासियां दे खोल दिते, निशाना दे फरले हवा विच उड़े ने, इधरों सिखां दे उधरों हैदरी झंडा मुसलमाना दा भी खुलिया है। बाजन लगे जुझाऊ बाजे और जुझाऊ बाजे बजन लगे नगारे, रण सिंगे तुरियां पटे जंग दे बाजे वजे ने, भयो नेर पुन जोधा गाजे और एक दूजी दे नेड़े हो गए जोधे गजन लगे ने, छूटन लगी तो फंगा फेर गोलियां चलन लगिया ने, काड़ काड़ कर दिया गोलियां चलियां बंदूकां चलियां ने, फेर तो फेर है छेर और कहंदे घोड़े दौड़ दौड़ के सूर में निशाने लांदे ने, निकस गोल ते तुपक प्रहार अपने घेरे चो निकल के दुश्मन दे गोली चलांदे ने, दूसर आए बिलोक बंगारा और आगे बंगार दे ने एक दूजे नू, सिख जाए तुरकन को गिर हैं इधरों सिख जांदे ने दुश्मन ते गोली वरा के आ जांदे ने, तुरक आए हथ आगो घेर हैं तुरक सिखा नू आगे मार दे ने ते अगा रोक दे ने एक दूजी दा, श्री सतगुर कर चाप कराला महाराज हाथ विच भारी धनुष लैके, चुटकी फेर है बाण बिसाला अपने हथ च चुटकी तीर घुमाया है, कीनस तेज तुरंगम पारा छेवें पाशा अपना घोड़ा तेज कर लिया, इत उत सनमुख बली उदारा बड़ा बली घोड़ा महाराज छेवें पाशा जी दा, देखत है शत्रन दल बृंदं वैरी दी फौज देख के, जहां नवाब सशोक बिलंदन जिते नवाब अब्दुल खान बड़े शोक विच अपने पुत्रां दी मौत दे गम विच डुब्या खड़ा है, प्रेरे काल अगारी खरे कहंदे काल दा प्रेरिया अगे वध रहा है, सतगुर तीर प्रहारण करे जेड़े जेड़े महाराज दे सामने आए गुरु जी तीरां नाल प्रो प्रो के सुटी गए, पीछन पीछन ईछन हेरे महाराज ने अपने नेत्रां नाल पीखे तिखे भयानक तीर छड़े, चले सर्प सम शूक बडेरे जिवें सप फुकाटे मारदा ना एदां सप दी तरह शूकदे होए जांदे तीर, शत्रन के शरीर इम बरै कहिंदे सूरमियां दे शत्रुआं दे शरीरां च इउं बड़ जांदे तीर, बर्मी मह प्रवेश जिम करा जिमें उड़ना सप खुड च वड़ जांदा होवे, एक तन फोर पार होए जाए महाराज दा तीर एक बंदे नू लगदा है उनू पाड़ के पार लंघ जांदा, कुन दूसर के पार सिधाए फिर दूजे नू वज के पार हो जांदा ओही तीर, जोधा कह तुरंग होए कोए जेड़ा भी सामने आ गया तीर आ गया तीर दे घोड़ा आ गया जां बंदा आ गया ओह बचदा नहीं, वेदत जात सर्ब सरज सोए महाराज दा तीर विन्नदा ही जांदा है, धर पर है दड़ा दड़ जोधे धरती ते सूर में दड़ा दड़ डिगदे हन, देखत महा तुरक गण क्रोधे और तुरकां नू बड़ा गुस्सा चढ़दा जदों उहनां दे बंदे इस तरह गुरु दे तीरां नाल मरन लगे, वेद है दूर खरे ही तीर गुरु दे तीर दूरों ही विन्न विन्न सुटी जांदे ने दुश्मन नू, मार मार क्यों मरहो ना वीर अपने जोधियां नू, अब्दुल खां कहिंदा बहादुरो तगड़े हो जो गुरु नू मार लवो, इम कह वधे तुरक गन आगे एदा कह के अब्दुल खां ने अपनी फौज अगे वधाई है, धर ज्वाला बमणी रिस जागे बंदूकां हाथ विच फड़ियां गुस्सा चढ़िया होया गोलियां भराई जांदे ने, कड़ा कड़ी एक बार चलाई काड़ काड़ कर दियां एक बारी चला दितियां ने, गुरदल पर गुल कांबर खाई गुरु दी फौज ते अब्दुल खां दी फौज ने गोलियां दा मीह भरा दिता, जब है लगी सिख न तन गोरी जदों सिखां दे शरीरां नू गोलियां लगियां रिस जागी गमने रिप ओरी, गुस्सा होर वध गया ते दुश्मन वल चढ़ अगे वधे हन सिख, शोर तफंगन घालियो जोर कहिंदे गोलियां चला के जोर पाता दुश्मन दे उत्ते, उन बारूद पाए कर और फिर होर बारूद पा पा के गज सों ठोकत पाए दगोरी, कहिंदे दो दो गोलियां पा के गजा नाल ठोकदे ने, करत शीघ्रता रिप दिश छोरी छेती नाल वैरियां वल चलांदे ने, दोहे दिश माचो रण कमसाना दोवां पासियां तों जंग कमसान दा मचिया, भयो तुमल बड़ रौर उठाना तुमल जद हो रहा बड़ा रौला पिया, चाप कठोर ते सर चाले कठोर धनुषां विचों तीर जांदे ने उड़दे होए, वेदत जोध न देह करा जोधियां दे शरीरां नू विन्नदे जांदे ने, इत कुदावत तोमर मारत सूरमे अपने घोड़िया नू
ਨੂੰ ਕੁਦਾ ਦੁਕਦਾ ਕੇ ਬਰਛੇ ਮਾਰਦੇ ਨੇ ਵੇਦਤ ਸ਼ਤਰ ਭੂਮ ਪਰ ਡਾਰਤ ਵਿਨ ਵਿਨ ਸ਼ਤਰੂਆਂ ਨੂੰ ਧਰਤੀ ਤੇ ਸਿੱਟਦੇ ਨੇ ਤੀਛਨ ਬਰਛੀ ਛਿਪਰ ਛੁਰੰਤੀ ਕਹਿੰਦੇ ਤਿੱਖੀਆਂ ਬਰਛੀਆਂ ਛੇਤੀ ਨਾਲ ਕਾਲਜੇ ਪਾੜਦੀਆਂ ਨੇ ਤਨ ਫੋਰਨ ਕਰ ਪਾਰ ਪਰੰਤੀ ਸਰੀਰਾਂ ਨੂੰ ਪਾੜ ਪਾੜ ਕੇ ਲੰਘੀ ਜਾਂਦੀਆਂ ਬਰਛੀਆਂ ਵਿਦੇ ਬੂਰ ਤਤਛਿਨ ਧਰ ਡਾਰੇ ਕਹਿੰਦੇ ਸੂਰਮੇ ਵੱਡ ਵੱਡ ਧਰਤੀ ਤੇ ਸਿੱਟ ਦਿੱਤੇ ਸੀਖ ਵਿਨ ਜਨ ਵੜੇ ਉਤਾਰੇ ਜਨ ਹਲਵਾਈ ਸੀਖ ਨਾਲ ਵਿਨ ਵੜੇ ਉਤਾਰੇ ਚੰਡੀ ਦੀ ਵਾਰ ਚੋਂ ਪੰਕਤੀ ਲਈ ਭਾਈ ਸੰਤੋਖ ਸਿੰਘ ਜੀ ਨੇ ਕਹਿੰਦੇ ਜਿਵੇਂ ਸੀਖ ਨਾਲ ਵੜੇ ਵਿਨ ਕੇ ਹਲਵਾਈ ਰੱਖਦਾ ਨਾ ਇਉਂ ਕਹਿੰਦੇ ਇੱਕ ਇੱਕ ਬਰਛੀ ਨਾਲ ਚਾਰ ਚਾਰ ਲਾਸ਼ਾਂ ਪਰੋ ਸੁੱਟੀਆਂ ਗਈਆਂ ਪੁੰਨ ਗਹਿ ਗਹਿ ਨੰਗੀ ਸ਼ਮਸ਼ੇਰ ਫਿਰ ਨੰਗੀਆਂ ਤੇਗਾਂ ਲੈ ਕੇ ਸੂਰਾ ਭਿੜੇ ਓਜ ਸ਼ਮਸ਼ੇਰ ਸੂਰਮੇ ਸ਼ੇਰਾਂ ਤਰ੍ਹਾਂ ਭਿੜ ਰਹੇ ਹਨ ਬਹਿ ਪਰਸਪਰ ਕਾਟਤ ਅੰਗ ਇੱਕ ਦੂਜੀ ਦੇ ਅੰਗ ਵੱਢੀ ਜਾਂਦੇ ਨੇ ਸ਼੍ਰੋਣਤ ਗਿਰਤ ਲਾਲ ਛਿਤ ਰੰਗ ਕਹਿੰਦੇ ਧਰਤੀ ਲਹੂ ਨਾਲ ਲਾਲ ਹੋ ਗਈ ਹੈ ਕਿਨਹੂ ਨਿਕਾਰੀ ਜਮ ਧਰ ਧਾਰੀ ਕਿਸੇ ਨੇ ਕਟਾਰ ਹੱਥ ਵਿੱਚ ਫੜ ਲਈ ਹੈ ਨਿਕਟ ਢੁਕੇ ਸ਼ਤਰਨ ਤਨ ਮਾਰੀ ਨੇੜੇ ਢੁਕੇ ਪੇਟ ਵਿੱਚ ਆਂਦਰਾਂ ਪਰੋ ਦਿੰਦੇ ਕੁਮਾਰ ਕੇ ਕਟਾਰ ਪਾੜ ਦਿੰਦੇ ਨੇ ਪੇਟ ਇਹ ਨਾਵਤ ਬਹੁ ਫਿਰ ਹੈ ਤੁਰੰਗ ਘੋੜੇ ਹਿਣਕਦੇ ਫਿਰਦੇ ਨੇ ਛੂਛ ਜ਼ੀਨ ਕੋ ਘਾਇਲ ਅੰਗ ਕਾਠੀਆਂ ਦੇ ਉੱਤੇ ਜਵਾਨ ਡਿੱਗ ਪਏ ਨੇ ਘੋੜੇ ਖਾਲੀ ਹਿਣਕਦੇ ਫਿਰਦੇ ਨੇ ਦੋ ਦਲ ਮਿਲ ਗਏ ਮਾਰ ਸੋ ਮਾਚੀ ਮਾਰੋ ਮਾਰ ਕਰਦੇ ਸੂਰਮੇ ਆਪਸ ਚ ਮਿਲ ਗਏ ਮਾਰ ਮਚ ਗਈ ਕਰਦਮ ਸ਼੍ਰੋਣ ਮਾਸ ਛਿਤ ਰਾਚੀ ਕਹਿੰਦੇ ਧਰਤੀ ਖੂਨ ਦੇ ਨਾਲ ਲਾਲ ਹੋ ਗਈ ਤੇ ਮਿਝ ਦਾ ਤੇ ਖੂਨ ਦਾ ਗਾਰਾ ਬਣ ਗਿਆ ਗਿਰੇ ਛਿਨਕ ਮਹਿ ਸੁਭਟ ਹਜ਼ਾਰੋਂ ਕਹਿੰਦੇ ਹਜ਼ਾਰਾਂ ਯੋਧੇ ਡਿੱਗੇ ਮਰੇ ਹਨ ਹਥਿਆਰਨ ਕੇ ਭਏ ਪ੍ਰਹਾਰੋਂ ਔਰ ਪਰਾਸ਼ਸਤਰਾਂ ਦੇ ਬੜੇ ਪ੍ਰਹਾਰ ਹੋਏ ਨੇ ਇਸ ਤਰ੍ਹਾਂ ਜੰਗ ਮਚਿਆ ਤੇ ਅਬਦੁਲ ਖਾਂ ਕਮਾਨ ਸੰਭਾਲ ਰਿਹਾ ਅੱਗੇ ਕਥਾ ਆਪਾਂ ਸਰਵਣ ਕਰਾਂਗੇ ਸਮੇਂ ਦੇ ਲਿਹਾਜ਼ ਨਾਲ ਸਮਾਪਤੀ ਹੈ ਹੇ ਗੋਬਿੰਦ ਹੇ